कदे मुंडियां दे नाल खेडदे होए नहीं लग्या कि वो किस तरह हैगा सारा, कुड़ियां किदां खेडणगियां जां परिवार ने कदे कोई इदां दा ऑब्जेक्शन नहीं कीती? मैं बचपन तो ही मुंडियां दे विच खेडदी आ रही हां अपने पिंड दे मुंडियां दे नाल। स्टेट देखते हैं दिल्ली मुंबई वगैरह, उसे ज्यादातर कुड़ियां मुंडे इकट्ठे खेलते हैं। ते गेम दे विच कोई डिफरेंट नहीं होंदा, मुंडे कुड़ियां ते सब एक बराबर। सत श्री अकाल, तुसीं देख रहे हो खालिस टीवी, तो मैं हाँ जगजीवन मीत। आमिर खान की फिल्म आई सी कि बापू सेहत के लिए तू तो बड़ा हानिकारक है। कई बार मापे इन्ने सख्त हो जाते हैं कि जिहड़े धियां पुत्त ने वह अगे नहीं वध पाते, अपने करियर की शुरुआत नहीं कर पाते, पर इहोजियां कुड़ियां भी होंदियां ने जिहड़ियां बिल्कुल वक्खरा जिहड़ा हैगा अपना मुकाम हासिल करदियां ने। वक्खरी जिहड़ी हैगी पैड़ उहनां दी हुंदी है, अपनी मेहनत हुंदी है, अपनी जिहड़ी मेहनत करदे ने उहनां दे विच, जिहड़ा स्पोर्ट्स विच होवे चाहे कोई खेत्र होवे जिहड़ा हैगा समाज दा, उहदे विच इक वक्खरा उहनां दा मुकाम हुंदा है। असीं इस टाइम बंगा शहर दे विच हैगे आ, ते इत्थे इक फुटबॉल टूरनामेंट हो रहा हैगा, ते बहुत ही जिहड़ा सुचजे ढंग दे नाल तरीका है, पर इत्थे इक खिडारन है मनीषा, ये साढ़े नाल ने, ते असीं इहनां नाल गलबात करांगे कि किस तरीके दे नाल इहनां दे करियर दी शुरुआत होई हैगी है। असीं पहलां तां खालिस जी उहनां दा स्वागत करदे हां। सत श्री अकाल जी। सत श्री अकाल जी। मनीषा जी, तुसीं बिल्कुल, थोड़ी लुक देख के लगदा ही नहीं है कि तुसीं लड़की हो, ते जिहड़ी तुहाडी खासियत है कि तुसीं मुंडे दी टीम च खेडदे हो, ते तुहाडे करियर दी शुरुआत किदां होई, पहले तुसीं दसो। मैं पहलां अपने पिंड दी टीम दे विच खेडदी हुंदी सी, ते अपने ग्राउंड दे पिंड दे ग्राउंड दे विच ही प्रैक्टिस करदी हुंदी सी एथलेटिक्स दी। अपना पिंड दस दिओ पहले। मेरा पिंड मुगवाला जी। हाँ जी, ते उत्थे प्रैक्टिस करदे हुंदे सी, ते उत्थे साढ़े कोच सी ब्रह्म जी सर, ते उन्हां तों पहलां मैं प्रैक्टिस कीती फुटबॉल दी, ते उत्थे मैं स्टेट खेडी, ते उस तों बाद फिर मैनूं वधिया फुटबॉल ट्रेनिंग चाहीदी सी होर ज़्यादा, ते उस लई फिर मैं पाल दी फुटबॉल जो संत अतर सिंह खालसा सीनियर सैकेंडरी स्कूल पाल दी स्कूल है, ते उत्थे फुटबॉल दी अकैडमी सी कुड़ियां दी, ते मैं उत्थे जॉइन कीता, ते उत्थे दे कोच प्रवीण भाजी, तारा भाजी, बिला भाजी, उन्हां तों मैं ट्रेनिंग ली, ते फिर उस तों बाद फिर मैं अपने क्लब फिर मैं क्लब खेडिया केंकरे एफ सी मुंबई दे विच, ते उत्थे क्लब खेडते खेडते, ते फिर मैनूं अंडर 17 इंडिया टीम दे विच चांस दिता गया। असीं ब्रिक्स कप खेलण गए पहली बार मैं साउथ अफ्रीका दे विच, ते उस तों बाद फिर मैं अंडर 19, ते हुण 2 सालां तों मैं इंडियन सीनियर टीम नाल खेल रही हां। बिल्कुल, तुसीं इक ना वक्खरी तरहां दे नाल तुहाडी पैड हैगी है ना खिडारियां तों, तुसीं मुंडियां नाल खेडदे हो ना, परिवार दा किन्ना सहयोग रहिंदा है? मेरे घरदिआं ने बचपन तों ही मैनूं सपोर्ट कीती आ, क्योंकि मेरे फादर सीगे, उहनां नूं इह सीगे ਜਿਹੜੀ ਚੀਜ਼ ਵਿੱਚ ਤੁਹਾਡਾ ਇੰਟਰਸਟ ਆ। ਮਾਫ ਕਰ, ਮੈਂ ਟੋਕ ਰਿਹਾ ਤੁਹਾਨੂੰ, ਨਾਮ ਜ਼ਰੂਰ ਦੱਸੋ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਨਾ ਕਿ ਜਿਹੜਾ ਬਾਪ ਨੇ ਇੰਨਾ ਮਤਲਬ ਜਿਗਰਾ ਦੱਸਿਆ ਹੈਗਾ ਕੀਤਾ, ਇਹ ਮੰਮੀ ਦਾ ਅਤੇ ਪਾਪਾ ਦਾ ਨਾਮ ਜ਼ਰੂਰ ਦੱਸੋ। ਮੇਰੇ ਪਾਪਾ ਦਾ ਨਾਂ ਨਰਿੰਦਰ ਪਾਲ ਹੈ, ਅਤੇ ਮੇਰੀ ਮੰਮੀ ਦਾ ਨਾਂ ਰਾਜਕੁਮਾਰੀ ਹੈ, ਅਤੇ ਉਹਨਾਂ ਨੇ ਮੈਨੂੰ ਪੂਰੀ ਸਪੋਰਟ ਕੀਤੀ, ਕਿਉਂਕਿ ਉਹ ਕਹਿੰਦੇ ਹੁੰਦੇ ਸੀ ਕਿ ਜਿਹੜੀ ਚੀਜ਼ ਤੁਹਾਡਾ ਇੰਟਰਸਟ ਆ ਅਤੇ ਉਸ ਚੀਜ਼ ਵੱਲ ਧਿਆਨ ਦਿਓ, ਅਤੇ ਮੈਨੂੰ ਫੁੱਟਬਾਲ ਖੇਡਣਾ ਵਧੀਆ ਲੱਗਦਾ ਸੀ, ਅਤੇ ਮੈਂ ਸੋਚਿਆ ਕਿ ਮੈਂ ਫੁੱਟਬਾਲ ਵਿੱਚ ਹੀ ਆਪਣਾ ਕਰੀਅਰ ਬਣਾਉਣਾ ਹੈ। ਕਦੇ ਮੁੰਡਿਆਂ ਦੇ ਨਾਲ ਖੇਡਦੇ ਹੋਏ ਨਹੀਂ ਲੱਗਿਆ ਕਿ ਉਹ ਕਿਸ ਤਰ੍ਹਾਂ ਹੈਗਾ ਸਾਰਾ, ਕੁੜੀਆਂ ਕਿੱਦਾਂ ਖੇਡਣਗੀਆਂ ਜਾਂ ਪਰਿਵਾਰ ਨੇ ਕਦੇ ਕੋਈ ਇੱਦਾਂ ਦਾ ਓਬਜੈਕਸ਼ਨ ਨਹੀਂ ਕੀਤੀ? ਨਹੀਂ, ਮੈਂ ਬਚਪਨ ਤੋਂ ਹੀ ਮੁੰਡਿਆਂ ਦੇ ਵਿੱਚ ਖੇਡਦੀ ਆ ਰਹੀ ਹਾਂ ਆਪਣੇ ਪਿੰਡ ਦੇ ਮੁੰਡਿਆਂ ਦੇ ਨਾਲ, ਅਤੇ ਸਾਰੇ ਮੇਰੇ ਨਾਲ ਵਧੀਆ ਢੰਗ ਨਾਲ ਗੱਲ ਕਰਦੇ ਆ, ਅਤੇ ਵਧੀਆ ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਆ, ਅਤੇ ਪਹਿਲਾਂ ਮੈਂ ਆਪਣੇ ਮੁਗਲ ਟੀਮ ਦੀ ਵੇਟ ਦੀ ਟੀਮ ਵਿੱਚ ਖੇਡਦੀ ਹੁੰਦੀ ਸੀ ਟੂਰਨਾਮੈਂਟ, ਅਤੇ ਮੈਨੂੰ ਸਾਰੇ ਲਗਭਗ ਜਾਣਦੇ ਆ, ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਹੁਣ ਇਹਨਾਂ ਨਾਲ ਹੀ ਖੇਡਦੀ ਆ ਰਹੀ ਹਾਂ, ਕਿਉਂਕਿ ਮੈਂ ਬਚਪਨ ਤੋਂ ਇਹਨਾਂ ਨਾਲ ਖੇਡਦੀ ਆ ਰਹੀ ਹਾਂ, ਅਤੇ ਮੇਰੀ ਪ੍ਰੈਕਟਿਸ ਵੀ ਇਹਨਾਂ ਨਾਲ ਵਧੀਆ ਹੋ ਜਾਂਦੀ ਹੈ। ਅਤੇ ਤੁਸੀਂ ਬਾਹਰ ਫਿਰ ਕੰਫਰਟੇਬਲ ਹੋਵੋਗੇ, ਜਦੋਂ ਮਤਲਬ ਕਿ ਬਾਹਰ ਜਾਓਗੇ, ਮਤਲਬ ਤਾਂ ਤੁਹਾਡੇ ਚਲੋ ਆਪਣੇ ਲੋਕਲ ਮੁੰਡੇ ਨੇ ਜਾਂ ਤੁਸੀਂ ਇਹਨਾਂ ਨਾਲ ਖੇਡਦੇ ਆਓ ਬਚਪਨ ਤੋਂ, ਕਿਤੇ ਬਾਹਰ ਜਾਣ ਦਾ ਮੌਕਾ ਮਿਲਦਾ ਹੈਗਾ, ਉਸ ਤਰ੍ਹਾਂ ਕਿਵੇਂ ਕਰੋਗੇ? ਸ਼ੁਰੂ 'ਚ ਤਾਂ ਹੁੰਦਾ ਸੀ, ਪਹਿਲਾਂ ਜਦੋਂ ਮੈਂ ਪਹਿਲਾਂ ਅੰਡਰ 17 ਦੇ ਵਿੱਚ ਗਈ ਸੀ, ਫਸਟ ਟਾਈਮ ਆਪਣਾ ਇੰਡੀਆ ਟੀਮ ਕੈਂਪ ਜੁਆਇਨ ਕੀਤਾ ਸੀਗਾ, ਅਤੇ ਉੱਥੇ ਅਸੀਂ ਮੈਚ ਖੇਡ ਰਹੇ ਸੀਗੇ, ਅਤੇ ਫਸਟ ਟਾਈਮ ਥੋੜ੍ਹਾ ਲੱਗਿਆ ਸੀ, ਕਿਉਂਕਿ ਮੈਂ ਫਸਟ ਇੰਟਰਨੈਸ਼ਨਲ ਮੈਚ ਸੀਗਾ, ਅਤੇ ਕਿਉਂਕਿ ਪਿੰਡ ਦੇ ਵਿੱਚ ਅਲੱਗ ਗੇਮ ਹੁੰਦੀ ਹੈ ਅਤੇ ਉੱਥੇ ਅਲੱਗ ਗੇਮ ਹੁੰਦੀ ਆ, ਕਾਫੀ ਡਿਫਰੈਂਟ ਹੁੰਦਾ ਆ, ਅਤੇ ਪਹਿਲਾਂ ਥੋੜ੍ਹਾ ਹੁੰਦਾ ਸੀ, ਫਿਰ ਯੂਸਡ ਹੋ ਗਈ ਫਿਰ ਮੈਂ ਉਸ ਚੀਜ਼ ਨੂੰ,
ਤੇ ਵਧੀਆ ਕੰਬੀਨੇਸ਼ਨ ਵੀ ਹੈ ਮੇਰਾ ਉਧਰ ਉਸ ਤੇ ਆਪਣੀ ਲੁੱਕ ਵੀ ਸਾਰੀ ਬਿਲਕੁਲ ਕੁੜੀਆਂ ਤੋਂ ਬਿਲਕੁਲ ਮੁੰਡਿਆਂ ਵਰਗੀ ਬਣਾ ਰੱਖੀ ਹੈ ਇਹਦੀ ਵੀ ਇਹ ਵੀ ਖਾਸ ਕੋਈ ਖਾਸ ਕਾਰਨ ਹੈ ਮੈਨੂੰ ਜਦੋਂ ਮੈਂ ਅੰਡਰ 17 ਇੰਡੀਆ ਟੀਮ ਦੇ ਵਿੱਚ ਗਈ ਤੇ ਉਸ ਟਾਈਮ ਪ੍ਰੈਕਟਿਸ ਤੋਂ ਬਾਅਦ ਕਈ ਵੇਲੇ ਕਾਫੀ ਟਾਇਰਡ ਹੋ ਜਾਂਦੇ ਸੀਗੇ ਤੇ ਵਾਲ ਥੋੜ੍ਹੇ ਜੋ ਹੈਵੀ ਹੁੰਦੇ ਸੀ ਕਈ ਟਾਈਮ ਅੱਗੇ ਗਿਰਨ ਦੇ ਨਾਲ ਅੱਖਾਂ ਦੇ ਵਿੱਚ ਆ ਜਾਂਦੇ ਸੀਗੇ ਤੇ ਮੈਨੂੰ ਥੋੜ੍ਹਾ ਅਨਕੰਫਰਟੇਬਲ ਜਿਹਾ ਲੱਗਦਾ ਸੀਗਾ ਵਾਲਾਂ ਦੇ ਨਾਲ ਤੇ ਮੈਂ ਇਸ ਕਰਕੇ ਕਟਵਾਏ ਸੀਗੇ ਹਾਂਜੀ ਤੇ ਜ਼ਿਆਦਾਤਰ ਮੈਂ ਸੂਟ ਸਲਵਾਰ ਪਾਉਂਦੀ ਨਹੀਂ ਕਿਉਂਕਿ ਸਪੋਰਟ ਜ਼ਿਆਦਾਤਰ ਗਰਾਊਂਡ ਦੇ ਵਿੱਚ ਰਹੀਦਾ ਤਾਂ ਸਪੋਰਟਸ ਲੋਅਰ ਟੀ ਸ਼ਰਟ ਵਗੈਰਾ ਜ਼ਿਆਦਾਤਰ ਪਾਈਦੇ ਇਹ ਹੁਣ ਪੱਕੀ ਲੁੱਕ ਬਣਾ ਲਈ ਹੋਈ ਹੈ ਨਹੀਂ ਵੈਸੇ ਅਗਰ ਕੋਈ ਖਾਸ ਓਕੇਜ਼ਨ ਹੁੰਦਾ ਆ ਤੇ ਉੱਥੇ ਆਪਣੇ ਕੱਪੜੇ ਪਾ ਲਈ ਦੇ ਆ ਵੈਸੇ ਤਾਂ ਮੈਂ ਲੋਅਰ ਟੀ ਸ਼ਰਟ ਜ਼ਿਆਦਾ ਪ੍ਰੈਫਰ ਕਰਦੀ ਹਾਂ ਅੱਗੇ ਕੀ ਸੋਚਿਆ ਹੋਇਆ ਕਰੀਅਰ ਨੂੰ ਅੱਗੇ ਮਤਲਬ ਤੁਸੀਂ ਕਿੱਥੇ ਤੱਕ ਲਿਜਾਣਾ ਚਾਹੁੰਦੇ ਹੋ ਇਸ ਤਰੀਕੇ ਦੇ ਨਾਲ ਮੈਂ ਅੱਗੇ ਸੋਚਿਆ ਕਿ ਮੈਂ ਆਪਣੇ ਨੈਸ਼ਨਲ ਟੀਮ ਦੇ ਵਿੱਚ ਖੇਡ ਰਹੀ ਹਾਂ ਇਸ ਟਾਈਮ ਅਤੇ ਮੈਂ ਸੋਚਦੀ ਹਾਂ ਕਿ ਮੈਂ ਆਪਣੇ ਨੈਸ਼ਨਲ ਟੀਮ ਲਈ ਕੁਛ ਕਰਾਂ ਬੈਨੀਫਿਟ ਦੇਵਾਂ ਉਹਨਾਂ ਨੂੰ ਖੇਡ ਕੇ ਅਤੇ ਆਪਣੀ ਇੰਡੀਅਨ ਟੀਮ ਸਾਡੇ 2022 ਦੇ ਵਿੱਚ ਹੈ ਨਾ AFC ਚੈਂਪੀਅਨ AFC ਕੱਪ ਹੋ ਰਿਹਾ ਅਤੇ ਉਹਦੇ ਵਿੱਚ ਇੰਡੀਆ ਹੋਸਟ ਕਰ ਰਿਹਾ ਅਤੇ ਅਸੀਂ ਉਹ ਕੱਪ ਲਈ ਪੂਰਾ ਫੋਕਸ ਕਰ ਰਹੇ ਹਾਂ ਸਭ ਮੇਰੇ ਸਾਰੇ ਟੀਮਮੇਟਸ ਅਤੇ ਮੇਨ ਫੋਕਸ ਸਾਡਾ ਉਹੀ ਆ ਕਿ ਅਸੀਂ ਉੱਥੇ ਆਪਣੀ ਵਧੀਆ ਪਰਫੋਰਮੈਂਸ ਦੇਈਏ ਅਤੇ ਜਿੱਤ ਹਾਸਲ ਕਰੀਏ ਅਤੇ ਮੇਰਾ ਵੈਸੇ ਇਹ ਵੀ ਮਕਸਦ ਆ ਕਿ ਮੈਂ ਕਿਸੇ ਵਾਰ ਕਿਸੇ ਕੰਟਰੀ ਕਲੱਬ ਦੇ ਵਿੱਚ ਜਾ ਕੇ ਖੇਡਾਂ ਆਪਣੀ ਵਧੀਆ ਪਰਫੋਰਮੈਂਸ ਦੇਵਾਂ ਉੱਥੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਾਂ ਤੁਸੀਂ ਆਪਣੇ ਇਲਾਕੇ ਵਾਸਤੇ ਇੱਕ ਨਾ ਪ੍ਰੇਰਣਾ ਸਰੋਤ ਹੋ ਤੁਸੀਂ ਬਿਲਕੁਲ ਨਾ ਕੀ ਸੰਦੇਸ਼ ਦਿਓਗੇ ਆਪਣੀ ਜਿਹੜੇ ਨਾਲ ਤੁਹਾਡੇ ਕਿਉਂਕਿ ਤੁਸੀਂ ਮੁੰਡਿਆਂ ਨਾਲ ਵੀ ਖੇਡਦੇ ਹੋ ਤੁਹਾਨੂੰ ਉਹਨਾਂ ਦਾ ਵੀ ਔਰਾ ਪਤਾ ਲੱਗਿਆ ਨਾ ਕਿਸ ਤਰ੍ਹਾਂ ਉਹ ਖੇਡਦੇ ਨੇ ਤਾਂ ਤੁਹਾਨੂੰ ਕਦੇ ਕੰਫਰਟੇਬਲ ਜਿਹੜਾ ਤੁਸੀਂ ਸਾਡੇ ਇੱਕ ਬਣਿਆ ਹੋਇਆ ਅਤੇ ਤੁਸੀਂ ਕੀ ਸੰਦੇਸ਼ ਦਿਓਗੇ ਬਾਕੀ ਲੜਕੀਆਂ ਨੂੰ ਵੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜ਼ਿਆਦਾਤਰ ਕੁੜੀਆਂ ਮੁੰਡੇ ਦੇ ਵਿੱਚ ਕਾਫੀ ਡਿਫਰੈਂਟ ਮੰਨਦੇ ਆ ਕਿ ਜਦੋਂ ਅਸੀਂ ਪੰਜਾਬ ਤੋਂ ਹੀ ਬਾਹਰ ਚਲੇ ਜਾਂਦੇ ਹਾਂ ਅਤੇ ਉੱਥੇ ਸਟੇਟ ਬਾਕੀ ਸਟੇਟ ਦੇਖਦੇ ਹਾਂ ਦਿੱਲੀ ਮੁੰਬਈ ਵਗੈਰਾ ਉੱਥੇ ਜ਼ਿਆਦਾਤਰ ਕੁੜੀਆਂ ਮੁੰਡੇ ਇਕੱਠੇ ਖੇਡਦੇ ਆ ਕੁੜੀਆਂ ਮੁੰਡੇ ਇਕੱਠੇ ਖੇਡਦੇ ਆ ਅਤੇ ਮੈਂ ਆਪਣੇ ਪੰਜਾਬ ਦੇ ਵਿੱਚ ਦੇਖਦੀ ਹਾਂ ਕਿ ਕੋਈ ਕੋਈ ਸਾਡੇ ਵਿਲੇਜ ਆਉਣਾ ਕੋਈ ਕੋਈ ਜਿਨ੍ਹਾਂ ਵਿੱਚ ਇੱਦਾਂ ਕੁੜੀਆਂ ਮੁੰਡਿਆਂ ਦੇ ਨਾਲ ਖੇਡਦੇ ਆ ਅਤੇ ਪਰ ਜੇ ਆਪਾਂ ਪੰਜਾਬ ਤੋਂ ਬਾਹਰ ਜਾਂਦੇ ਹਾਂ ਮੁੰਬਈ ਦਿੱਲੀ ਵਗੈਰਾ ਬਾਕੀ ਸਟੇਟ ਉਹਨਾਂ ਦੇ ਵਿੱਚ ਨੋਰਮਲ ਆ ਇਹ ਸਭ ਖੇਡਦੇ ਆ ਉਹ ਇਕੱਠੇ ਆਪਸ ਵਿੱਚ ਅਤੇ ਇਹ ਕਿਉਂਕਿ ਗੇਮ ਹੈ ਨਾ ਅਤੇ ਗੇਮ ਦੇ ਵਿੱਚ ਕੋਈ ਡਿਫਰੈਂਟ ਨਹੀਂ ਹੁੰਦਾ ਮੁੰਡੇ ਕੁੜੀਆਂ ਅਤੇ ਸਭ ਇੱਕ ਬਰਾਬਰ ਹਾਂਜੀ ਖੇਡ ਜ਼ਿਆਦਾ ਜ਼ਰੂਰੀ ਹਾਂਜੀ ਉਹੀ ਅਤੇ ਜਿਹੜੀ ਸਰਕਾਰ ਹੈਗੀ ਆ ਸਰਕਾਰ ਦੇ ਕੋਲ ਬਹੁਤੀਆਂ ਪੋਲਿਸੀਆਂ ਹੈ ਨਹੀਂ ਤੁਸੀਂ ਦੇਖਿਆ ਕਿ ਖੇਡਾਂ ਖਿਡਾਰੀਆਂ ਨੂੰ ਬਹੁਤਾ ਪ੍ਰੋਤਸਾਹਨ ਜਿਹੜਾ ਹੈ ਖਾਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਉਹ ਨਹੀਂ ਦਿੱਤਾ ਜਾਂਦਾ ਅਤੇ ਤੁਸੀਂ ਕੀ ਮੰਗ ਤੁਹਾਡੀ ਆਪਣੇ ਤੁਸੀਂ ਕੀ ਸੋਚਦੇ ਹੋ ਕਿ ਸਰਕਾਰ ਨੂੰ ਕੀ ਕਿਹਾ ਜਾਵੇ ਕਿ ਇਹਦਾ ਧਿਆਨ ਆਵੇ ਸਰਕਾਰ ਦਾ ਵੀ ਕਿਉਂਕਿ ਮੈਂ ਟਾਰਗੇਟ ਨਹੀਂ ਕਰ ਰਹੀ ਕਿਉਂਕਿ ਫੁੱਟਬਾਲ ਨੂੰ ਸਿਰਫ ਫੋਕਸ ਕਰਨਾ ਕਿਉਂਕਿ ਬਾਕੀ ਹੋਰ ਵੀ ਗੇਮਸ ਕਾਫੀ ਨੇ ਵੈਸੇ ਮੈਂ ਚਾਹੁੰਦੀ ਹਾਂ ਕਿ ਸਪੋਰਟਸ ਨੂੰ ਥੋੜ੍ਹਾ ਅੱਗੇ ਲੈ ਕੇ ਆਇਆ ਜਾਵੇ ਹਰ ਇੱਕ ਸਪੋਰਟਸ ਨੂੰ ਸਪੋਰਟ ਕੀਤੀ ਜਾਵੇ ਕਿਉਂਕਿ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਵੀ ਬਹੁਤ ਜ਼ਰੂਰੀ ਹੈ ਜ਼ਿਆਦਾਤਰ ਪੰਜਾਬ ਸਾਡੇ ਲੋਕ ਸੋਚਦੇ ਆ ਕਿ ਸਿਰਫ ਪੜ੍ਹਾਈ ਮੈਟਰ ਕਰਦੀ ਆ ਅੱਗੇ ਜਾ ਕੇ ਪਰ ਜੇ ਆਪਾਂ ਸੋਚਦੇ ਹਾਂ ਆਪਾਂ ਥੋੜ੍ਹਾ ਅੱਗੇ ਸੋਚਦੇ ਹਾਂ ਸਪੋਰਟ ਦੇ ਵਿੱਚ ਵੀ ਕਰੀਅਰ ਆ ਜੇ ਆਪਾਂ ਵਧੀਆ ਹਾਰਡਵਰਕ ਕਰਦੇ ਹਾਂ ਟ੍ਰੇਨਿੰਗ ਵਧੀਆ ਕਰਦੇ ਹਾਂ ਇਹਦੇ ਵਿੱਚ ਵੀ ਕਰੀਅਰ ਹੈ ਅਗਰ ਤੁਸੀਂ ਵਧੀਆ ਮਿਹਨਤ ਬਹੁਤ ਜ਼ਰੂਰੀ ਹੈਗੀ ਹੈ ਕਿਸੇ ਵੀ ਤੁਸੀਂ ਮੁਕਾਮ ਨੂੰ ਹਾਸਲ ਕਰਨਾ ਇਹਨਾਂ ਦਾ ਬੜੀ ਅੱਛੀ ਗੱਲ ਬੋਲੀ ਹੈ ਕਿ ਜਿਹੜੀ ਸਪਿਰਿਟ ਹੈਗੀ ਖੇਡ ਦੀ ਉਹ ਬਹੁਤ ਜ਼ਰੂਰੀ ਮੁੰਡੇ ਕੁੜੀਆਂ ਮੈਟਰ ਨਹੀਂ ਕਰਦੀਆਂ ਕਿ ਮੁੰਡੇ ਨੇ ਜਾਂ ਕੁੜੀਆਂ ਨੇ ਜਾਂ ਕੁੜੀਆਂ ਨੇ ਕਿੱਦਾਂ ਖੇਡਣਾ ਹੈ ਮੁੰਡੇ ਨਾਲ ਕਿੱਦਾਂ ਖੇਡੂਗੀ ਬਿਲਕੁਲ ਉਹਨਾਂ ਨੇ ਇੱਕ ਕਹਿ ਲਓ ਕਿ ਇੱਕ ਉਹਨਾਂ ਦੇ ਅੰਦਰ ਇੱਕ ਜਜ਼ਬਾ ਹੈ ਜਿਹੜਾ ਹੈਗਾ ਆਪਣੀ ਗੇਮ ਦੇ ਪ੍ਰਤੀ ਜਿਹੜਾ ਇਮਾਨਦਾਰੀ ਹੈਗੀ ਹੈ ਉਹਨੂੰ ਮੁੱਖ ਰੱਖਦੇ ਹੋਏ ਮਨੀਸ਼ਾ ਹੀ ਖੇਡ ਰਹੇ ਨੇ ਅਤੇ ਅਸੀਂ ਵੀ ਦਾ ਖਾਲਸ ਟੀਵੀ ਤੋਂ ਉਹਨਾਂ ਨੂੰ ਬਲਕਿ ਸ਼ੁਭਕਾਮਨਾਵਾਂ ਦੇਵਾਂਗੇ ਕਿ ਤੁਸੀਂ ਅੱਗੇ ਆਪਣੇ ਮੁਕਾਮ ਨੂੰ ਹਾਸਲ ਕਰੋ ਤੁਹਾਡੇ ਜੋ ਸੁਪਨੇ ਤੁਸੀਂ ਪੂਰੇ ਕਰੋ ਅਤੇ ਤਾਂ ਕਿ ਤੁਸੀਂ ਜਿਹੜੇ ਅਗਲੇ ਤੁਸੀਂ ਸਾਡੇ ਜਿਹੜੇ ਤੁਹਾਡੇ ਟੀਚੇ ਨੇ ਤੁਸੀਂ ਮਿੱਥੇ ਹੋਏ ਨੇ ਉਦੇਸ਼ ਮਿੱਥੇ ਹੋਏ ਨੇ ਉਹਨਾਂ ਨੂੰ ਪੂਰਾ ਕਰੋ ਕੈਮਰਾਮੈਨ ਹਰਵਿੰਦਰ ਦੇ ਨਾਲ ਮੈਂ ਜਗਜੀਵਨਮੀਤ ਬੰਗਾ